ਆਰਜ਼ੀ ਹੁੰਦੇ ਨੇ ਟੈਂਪਰੇਰੀ ਦੇ ਤੇ ਹੋ ਗਈ ਯਾਰ ਧੁੱਪ ਸਿੱਧੀ ਪੈ ਰਹੀ ਹੈ ਖਲੋਣਾ ਵੀ ਇੰਜ ਪੈ ਰਿਹਾ 1x ਵਾਸਤੇ ਮੈਂ ਕਿਧਰ ਆਉਂਦੇ ਸੋਚਿਆ ਮੈਂ ਕਿਹਾ 1x ਵਾਸਤੇ ਬੜੀ ਬਿਹਤਰੀਨ ਜਗ੍ਹਾ ਹੈ ਤੇ 3x ਵਾਸਤੇ ਸਿੰਗਲ ਦੇ ਸ਼ਹਿਰ ਹੈ ਰਲ ਵੀ ਤਾਂ ਖਾਸ ਬਣਾ ਰਿਹਾ ਹੈਗਾ ਤੇ ਖਲੋਣਾ ਵੀ ਅਸੀਂ ਸਾਈਡ ਤੇ ਪੈਣਾ ਨਹੀਂ ਹੋ ਸਕਦਾ ਪਿੱਛੇ ਦੇ ਨਾਲੀ ਦੇ ਮਤਲਬ ਦੇਖੀ ਨਹੀਂ ਹਾਰ ਜਾ ਕੇ ਵੇਖ ਰਿਹਾ
तो मैं ब्लॉग में चला और मैं फिर बाहर आ गया
ਕਿੱਥੇ ਆ? ਮੈਂ ਹੁਣ ਲੱਗਾ ਤੇ ਉਸੇ ਹੀ ਵਾਜ ਗੱਲ ਫਟਾਫਟ ਆ ਜਾ, ਦੋਵੇਂ ਚੱਲ ਰਹੀਆਂ ਨੇ। ਹਾਂਜੀ
ਨਾਲ ਹੀ